नानी घरे दिया वा घर अज पैना लेंटर मतलब कि सवेर का टाइम है तो वेख सकते पिछे धुंध किन्नी पई है बाकी मैं चला जूठे गिलास ही गए धोने वास्ते घरे फड़ा के आने इस टाइम अभी उत्ते उत्ते गिलास फड़ा के दुध लैन जाना है होर भी बहुत सारे काम है मैं तो मेरे मामे का मुंडा चलें आ तुम जो ब्लॉग वेखन दे प्रैंक करा मेरे मामे का मुंडा दे मैं अभी दोवे चले हैं दुध लैन होर भी थोड़ा बहुत समान लेना वा सो कर दो ब्लॉग साथ बताने मेरे से लेट्स गो ये लेना वा इस लेना है दुध एक कैमरे तो बड़ा डरना चल जान दे बाहर जा कर ला पहले यार 60 FPS से घंट बनती वीडियो पर 30 भी ठीक है तो बाकी चलो चलते हैं मोटरसाइकिल ट्रेल ना पूरा गिला है फोरवर्ड मोटरसाइकिल गिला फोरवर्ड जान दे छान दे आगे जान दे बट जान दे आगे बाकी यार दुध दुध लैके तो आ गया मतलब 2 मिनट आप मोटरसाइकिल से गए हाँ तो ठंड ना सिर पाड़ गया ही ठंड कहूँ कि मगर बोली जाता तो इस टाइम थोड़े बहुत भांडे लियाने से रेहड़ी उत्ते चढ़े हैं घोड़े वगू वेखो टकड़ुक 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 जान दे गड्डी वेखी हाँ त्रेल बड़ी पई है मीह वगू दे पैन चैन रोक जा चैन लथ गई है रोक तो लै रोक जा चैन बड़ी ढिली एक ओ हाँ रोड़ा फसोना पैना लगता एक मिनट चल जान दे बैगी जिनी ठंड है टोपी पौनी बनती ही बंदर वाली निके होंदे पौने अखां वेख कितना बर्फ नाल हो गया लाल पा चैन मैं दो बारी पा चुका पाओ चैन नहीं पैनी उतरो ड्राइवरी हूँ मैं करदा नेगा वैसा टोपी तक यार बह जा जान दे बह जा ब्रेक मार पानी दे रोक जानी बाकी यार पतीले वगैरह तो लै आए हैं वड्डे वड्डे लियाउन का रीजन की है कि अज साडे मामे होना घर का पैना लैंटर तो तुहानू पता लैंटर पैंदा पंजाब दे विच प्रोग्राम करदे आ छोटा तो करना पर खाण पीन का छोटा मोटा प्रोग्राम करदे इस करके पतीले वगैरह लै आए हैं तो हुण दे गुरद्वारे इत्थे साफ होण साफ दया करन ते लै के फिर चलदे आ घरे रेहड़ी भी उत्थे लगी है गुरद्वारे सामने तो मैं थोड़ा तुहानू अपडेट दे दिए कि इस टाइम की दया करन ते टाइम भी इस वक्त 9 बजे होने हैं बाकी कोई मतलब प्रोग्राम नहीं है धुंद हटा मतलब कि 2 दिन तो धुप लगती रही लगातार पर आज नहीं कोई भी मैं लगता कि लगेगी धुप जिहो जिहे मौसम के हालात ने बाकी चलो फोन चार्ज कर लिए बैटरी भी डेड है फोन की एंड जो थोड़ा बहुत दिन चढ़ता फिर ब्लॉग स्टार्ट करते हैं हजे मतलब हिम्मत नहीं हैगी हाथ से फोन फड़िया मैं मतलब कंबदा पर मैं अपना कंट्रोल किया कि ना कंबे सो चलो थोड़ा जहाँ फोन चार्ज हो जूगा ना थोड़ा जहा दिन चढ़ जाए फिर ब्लॉग कंटिन्यू करते हैं फोन तो चार्ज हो गया वा तो मैं जो करना ब्रेकफास्ट नाल चाय एंड प्याज वाली रोटी प्याज वाली सो मैं खा के फिर थल चलना थले क्योंकि थले भी लेंटर पाने वाले आ चुके ने वाहवा 15 जने थले भी तो मतलब उत्थे चलते हैं फिर रोटी खा के काम है बाहर भी रोटी तो खाली हुई है तो हूँ मैं चलना वा बाहर मतलब आ गया वा बाहर तो ट्रैक्टर के नाल जनरेटर भी आ गया वा मैं वीडियो फिर 60 FPS से दिया वहाँ शूट करना पहला 30 FPS से बट हूँ फिर 60 FPS से आ मतलब मैंने 30 FPS पर मज़ा नहीं आया क्योंकि मैं शुरू तो जरा 60 FPS से शूट करता है अपनी वीडियोज़ वगैरह सो इस करके मैं फिर स्विच करता 60 FPS के सारा काम हूँ ओके तो मेरे कपड़े जोड़े आ गंदे हो गए मुकने जाए
ਬਾਕੀ ਯਾਰ ਲੈਂਟਰ ਦਾ ਕੰਮ ਤੇ ਵੈਸੇ ਸਮਾਪਤ ਹੋ ਗਿਆ ਵਾ ਤੇ ਮਤਲਬ ਕਿ ਮੰਮੀ ਹੁਣੀ ਆਏ ਨੇ ਕਾਰ ਦੇ ਵਿੱਚ ਮਤਲਬ ਯਾਰ ਕਾਰ ਆਪਣੀ ਨਹੀਂ ਆ ਇਹ ਚਾਚੇ ਦੀ ਆਪਣੀ ਦੀ ਉਹ 2 ਘੰਟੇ ਦਾ ਵੈਸੇ ਤਾਂ ਮੈਂ ਮੁੱਕ ਹੀ ਗਿਆ ਵਾ ਤੇ ਹੁਣ ਬਸ ਰੋਟੀ ਪਾਣੀ ਖਾਣਾ ਵਾ ਜਿਹੜੇ ਲੱਗੇ ਸੀਗੇ ਕੰਮ ਤੇ ਆ ਖਾ ਕੇ ਰੋਟੀ ਤੇ ਫਿਰ ਇੱਥੋਂ ਚੱਲਦੇ ਹਾਂ ਐਂਡ ਯਾਰ ਮਤਲਬ ਕਿ ਬਾਹਰ ਰੋਲਾ ਰੱਪਾ ਪੈਣ ਕਰਕੇ ਮੈਂ ਕੁਛ ਵੀ ਬੋਲ ਨਹੀਂ ਸਕਦਾ ਇਸ ਕਰਕੇ ਮੈਂ ਗੱਡੀ ਦੇ ਹੁਣ ਅੰਦਰ ਆਇਆ ਵਾਂ ਬਾਕੀ ਮੈਂ ਕਹਿਣਾ ਯਾਰ ਜਿਹੜਾ ਮੇਰੇ ਫੋਨ ਦੇ ਵਿੱਚ ਰੋਟੇਸ਼ਨ ਪ੍ਰੋਬਲਮ ਸੀ ਵੀਡੀਓ ਦੀ ਉਹ ਵੀ ਮਤਲਬ ਸੋਲਵ ਹੋ ਗਈ ਆ ਸੋਫਟਵੇਅਰ ਦੀ ਦਿੱਕਤ ਸੀ ਸੋ ਮੈਂ ਸੋਫਟਵੇਅਰ ਅਪਡੇਟ ਕਰਵਾ ਲਿਆ ਉਹ ਫੋਨ ਦਾ ਐਂਡ ਮਤਲਬ ਕਿ ਹੁਣ ਬਿਲਕੁਲ ਠੀਕ ਹੈ ਫੋਨ ਜਿਹੜਾ ਮੇਰਾ ਆ ਰੋਟੇਸ਼ਨ ਪ੍ਰੋਬਲਮ ਵੀ ਠੀਕ ਆ ਸਭ ਕੁਛ ਮਤਲਬ ਓਕੇ ਹੁਣ ਕੈਮਰਾ ਜਿਹੜਾ ਮੈਨੂੰ ਥੋੜ੍ਹੀ ਜਿਹੀ ਉਹਦੇ 'ਚ ਡਾਊਟ ਲੱਗਣ ਡਿਆ ਵਾ ਕਿਉਂਕਿ ਮੈਂ ਹੈ ਨਾ ਵਲੋਗਿੰਗ ਕਰਦਾ ਇਸ ਕਰਕੇ ਮੈਨੂੰ ਕੈਮਰੇ ਦਾ ਪਤਾ ਜ਼ਿਆਦਾ ਜਿਹੜਾ ਰੇਅਰ ਕੈਮਰਾ ਨਾ ਮਤਲਬ ਬੈਕ ਕੈਮਰਾ ਥੋੜ੍ਹਾ ਜਿਹਾ ਨਾ ਸਟੇਬਲ ਨਹੀਂ ਹੈਗਾ ਪਹਿਲਾਂ ਜਿਹੜਾ ਸਟੇਬਲ ਸੀਗਾ ਬਸ ਇੰਨੀ ਕੁ ਮੈਨੂੰ ਥੋੜ੍ਹੀ ਜਿਹੀ ਲੱਗਣ ਡੀ ਆ 1-2 ਦੀ ਪ੍ਰੋਬਲਮ ਲੱਗਣ ਡੀ 1-2 ਇੰਚ ਦੀ ਅਤੇ ਮਤਲਬ ਮੈਨੂੰ ਪਤਾ ਨਹੀਂ ਲੱਗਦਾ ਕੀ ਪ੍ਰੋਬਲਮ ਹੈ ਉਸ ਤਰ੍ਹਾਂ ਕਦੀ ਮੈਨੂੰ ਠੀਕ ਲੱਗਦਾ ਕਦੀ ਮੈਨੂੰ ਨਹੀਂ ਲੱਗਦਾ ਬਾਕੀ ਹੁਣ ਮੈਨੂੰ ਸਟੇਬਲਾਈਜੇਸ਼ਨ ਥੋੜ੍ਹੀ ਜਿਹੀ ਦਿੱਕਤ ਲੱਗਦੀ ਆ ਪਤਾ ਨਹੀਂ ਨਹੀਂ ਲੱਗਦੀ ਮੈਂ ਵੀ ਮਤਲਬ ਸ਼ੋਰ ਨਹੀਂ ਹੈਗਾ ਮੈਂ ਵੀ ਬਾਕੀ ਚਲੋ ਜਿਸ ਤਰ੍ਹਾਂ ਵੀ ਆ ਜਾਣ ਤੋਂ ਪਹਿਲਾਂ ਇੱਥੇ ਮੈਂ ਮਤਲਬ ਕਿ ਵਲੋਗ ਐਂਡ ਕਰਕੇ ਜਾਣਾ ਵਾ ਜਿਸ ਤਰ੍ਹਾਂ ਵੀ ਰਹਿੰਦਾ ਵਾ ਮਤਲਬ ਮੈਂ ਤੁਹਾਨੂੰ ਜਾਂਦਿਆਂ ਨੇ ਖੋਣਾ ਕਾਰ ਦੇ ਵਿੱਚ ਹੀ ਬਹਿ ਕੇ ਵਲੋਗ ਐਂਡ ਕਰ ਦੇਣਾ ਵਾ ਬਾਕੀ ਹੁਣ ਬਾਹਰ ਚੱਲਦੇ ਹਾਂ ਖਾਣੇ ਪੀਂਦੇ ਹਾਂ ਅਤੇ ਫਿਰ ਵਲੋਗ ਐਂਡ ਕਰਦੇ ਹਾਂ ਕਿ ਯਾਰ ਮੈਨੂੰ ਨਾ ਮਤਲਬ ਕਿ ਕਿਸੇ ਨੇ ਦੱਸਿਆ ਕਿ ਤੇਰੇ ਹਰ ਇੱਕ ਵੀਡੀਓ ਦੇ ਵਿੱਚ ਜਿਹੜੇ ਮੈਂ ਬੂਟ ਪਾਉਂਦਾ ਇੱਕੋ ਕਲਰ ਦੇ ਇੱਕੋ ਮਤਲਬ ਉਹੀ ਬੂਟ ਰਹਿੰਦੇ ਹਰ ਇੱਕ ਵੀਡੀਓ ਦੇ ਵਿੱਚ ਅਤੇ ਬਾਕੀ ਤੁਸੀਂ ਆਹ ਵਾਲੇ ਬੂਟ ਹੈ ਨਾ ਚਲੋ ਜਿਹੜੇ ਵੀ ਸੋਚਦੇ ਆ ਅਤੇ ਤੁਹਾਡੀ ਕਿਰਪਾ ਨਾਲ ਬੂਟ ਆਹ ਵਾਲੇ ਟੁੱਟ ਚੁੱਕੇ ਆ ਜਿਹਨੂੰ ਵੀ ਮਤਲਬ ਕਿ ਪ੍ਰੋਬਲਮ ਹੈ ਹੈ ਨਾ ਮੇਰੇ ਕੋਲ ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਯਾਰ ਤੁਸੀਂ ਕਮੈਂਟ ਕਰ ਦਿਆ ਕਰੋ ਬਾਕੀ ਉਹ ਕਮੈਂਟ ਪੜ੍ਹ ਕੇ ਜੋ ਮੈਨੂੰ ਲੱਗੂਗਾ ਸਹੀ ਹੈ ਜਾਂ ਗਲਤ ਹੈ ਬਾਕੀ ਮੈਂ ਰਿਪਲਾਈ ਵੀ ਕਰੂੰਗਾ ਕਮੈਂਟ ਦਾ ਕਿ ਤੁਸੀਂ ਸਹੀ ਹੋ ਜਾਂ ਗਲਤ ਹੋ ਬਾਕੀ ਜੋ ਮੈਨੂੰ ਲੱਗਦਾ ਮੈਂ ਚੇਂਜ ਵੀ ਕਰੂੰਗਾ ਆਪਣੀ ਕਮੀ ਨੂੰ ਬਦਲਣ ਦੀ ਕੋਸ਼ਿਸ਼ ਕਰੂੰਗਾ ਬਾਕੀ ਤੁਸੀਂ ਕਮੈਂਟ ਕਰਿਆ ਕਰੋ ਐਵੇਂ ਕਿਸੇ ਦੇ ਸਾਹਮਣੇ ਨਾ ਬੇਇੱਜ਼ਤੀ ਕਰਨ ਦੀ ਲੋੜ ਨਹੀਂ ਹੁੰਦੀ ਬੇਇੱਜ਼ਤੀ ਕਰਕੇ ਕੀ ਮਿਲ ਜੂਗਾ ਹੈ ਬੇਇੱਜ਼ਤੀ ਕਰਕੇ ਨਹੀਂ ਯਾਰ ਕੋਈ ਫਾਇਦਾ ਹੋਣਾ ਕਿਸੇ ਸਾਹਮਣੇ ਤੁਸੀਂ ਯਾਰ ਬੋਲਦੇ ਕਿ ਹਰ ਇੱਕ ਵੀਡੀਓ ਦੇ ਵਿੱਚ ਉਹੀ ਪਾ ਕੇ ਰੱਖਦਾ ਵਾ ਇੱਕੋ ਬੂਟ ਇੱਕੋ ਸ਼ੂਜ਼ ਹੈ ਨਾ ਅਤੇ ਉਹੀ ਯਾਰ ਤੁਸੀਂ ਕਮੈਂਟ ਕਰ ਦਿਓ ਇੱਕ ਪਤਾ ਲੱਗ ਜਾਂਦਾ ਬੰਦੇ ਨੂੰ ਕੀ ਸੋਚਦੇ ਹੋ ਤੁਸੀਂ ਮੇਰੇ ਯਾਰ ਕੀ ਮਤਲਬ ਤੁਸੀਂ ਚਾਹੁੰਦੇ ਹੋ ਜੇ ਤੁਸੀਂ ਦੱਸਣਾ ਨਹੀਂ ਹੈ ਨਾ ਕਿਸੇ ਸਾਹਮਣੇ ਬੁਰਾਈ ਕਰੀ ਜਾਓਗੇ ਤਾਂ ਪਤਾ ਤਾਂ ਨਹੀਂ ਨਾ ਲੱਗਣਾ ਫਿਰ ਇਸ ਤਰ੍ਹਾਂ ਸੋ ਕਮੈਂਟ ਕਰਦਿਆ ਕਰੋ ਯਾਰ ਜੋ ਵੀ ਤੁਹਾਨੂੰ ਰਹਿੰਦਾ ਹੈ ਜਿਸ ਤਰ੍ਹਾਂ ਵੀ ਤੁਹਾਨੂੰ ਪ੍ਰੋਬਲਮ ਵਗੈਰਾ ਹੁੰਦੀ ਯਾਰ ਜੋ ਜਿਹੜੀ ਵੀ ਗੱਲ ਵਗੈਰਾ ਸੀਗੀ ਕਾਰ ਦੇ ਵਿੱਚ ਬਹਿ ਕੇ ਤਾਂ ਹੋ ਗਈ ਹੈ ਨਹੀਂ ਤਾਂ ਜੇ ਮੈਂ ਬਾਹਰ ਹੁੰਦਾ ਮੇਰੇ ਕੋਲ ਬੋਲਿਆ ਨਹੀਂ ਜਾਣਾ ਬਾਹਰ ਇੰਨਾ ਮਤਲਬ ਰੋਲਾ ਰੱਪਾ ਦਿਆ ਪੈਣ ਬਾਕੀ ਕਾਰ ਕਰਕੇ ਮਤਲਬ ਮੈਂ ਸਾਰਾ ਕੁਛ ਸਹੀ ਬੋਲ ਗਿਆ ਵਾਂ ਮਤਲਬ ਯਾਰ ਮੈਂ ਵੀ ਬਾਹਰ ਚੱਲਦਾ ਥੋੜ੍ਹਾ ਬਹੁਤਾ ਕੰਮ ਵਗੈਰਾ ਕਰਾਉਂਦਾ ਸੋ ਨਿਕਲਦੇ ਹਾਂ ਕਾਰ ਤੋਂ ਬਾਹਰ ਬਾਕੀ ਯਾਰ ਉਹ ਜਿਹੜਾ ਜਨਰੇਟਰ ਲੈ ਕੇ ਆਏ ਹਾਂ ਆਪਾਂ ਸ਼ਹਿਰੋਂ ਉਹ ਵਾਪਸ ਛੱਡਣ ਜਾਣਾ ਵਾ ਸੋ ਮੈਂ ਇਸ ਕਰਕੇ ਸਕੂਟਰੀ ਲਿਆ ਇਹ ਲਾ ਦੇਣੀ ਆ ਘਰੇ ਅਤੇ ਸਕੂਟਰੀ ਉੱਥੇ ਲਾ ਕੇ ਟਰੈਕਟਰ ਦਾ ਫਿਰ ਜਨਰੇਟਰ ਛੱਡਣ ਜਾਣਾ ਫਿਰ ਬਾਕੀ ਯਾਰ ਨਾਸ਼ਤਾ ਵਗੈਰਾ ਕਰ ਲਿਆ ਵਾ ਅਤੇ ਹੁਣ ਸਭ ਕੁਛ ਓਕੇ ਆ ਚਾਰਜਰ ਵਗੈਰਾ ਆਪਣਾ ਸੰਭਾਲ ਲਿਆ ਵਾ ਅਤੇ ਹੁਣ ਬਸ ਚੱਲੇ ਹਾਂ ਥੱਲੇ ਮੰਮੀ ਹੋਣੀ ਖੜੇ ਆ ਰੈਡੀ ਅਤੇ ਮੈਂ ਪਹਿਲਾਂ ਬੂਟ ਦਾ ਫੀਤਾ ਬੰਨ ਲਾ ਖੁੱਲ੍ਹਾ ਵੀ ਖੁੱਲ੍ਹ ਗਿਆ ਬਾਕੀ ਯਾਰ ਆਪਲੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ ਕਿਉਂਕਿ ਹੁਣ ਜਾਣਾ ਹੀ ਆ ਗੱਡੀ ਦੇ ਵਿੱਚ ਬਹਿ ਕੇ ਵਲੌਗ ਐਂਡ ਕਰਨਾ ਮੈਂ ਸੋਚਿਆ ਇੱਥੇ ਕਰ ਦਿੰਦੇ ਹਾਂ ਅਤੇ ਚਲੋ ਗਾਇਜ਼ ਮਿਲਦੇ ਜਲਦੀ ਨੈਕਸਟ ਵਲੌਗ ਦੇ ਟਿਲ ਦੈਨ ਟੇਕ ਕੇਅਰ ਬਾਏ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼